रैया कौन सही नहीं कोच नु एक है ना टीम सही है कोच कहना मैं सही हाँ हूं देखो भी कौन जितना वोटा पाओ कोच दिया स्टूडेंट किधर चले कोच कोच गलत कोच कहना कोच गलत कोच गलत बलैंग आ गई भाई बलैंग आ गई बलैंग आ गई बलैंग आ गई भाई असली गल भाई सरपंच बन गया दारू फ्री मेरे वालों सारे कमेंट बड़े ते 95% कमेंट कोच कोच मैं ता कोच नूं आउण सर दस्सिया मैं ता ट्रक ही चलाई जांदा बैठा नहीं मैं ता कोच नूं दस्सिया ट्रक ही चलाई जांदा भाई तेरे बेस्ट निकलन दे असीं पटाके चलाते लो भी कहते ताकड़ प्रमोटर की पाटा अंडे दे पिंड पहुंच गया टीका लग गया सी हाँ जी की हाल चाल ने बढ़िया सारे ठीक ठाक हो ते आज टूर्नामेंट हैगा डफर हुशियारपुर दे विच ते मेजर लीग दे मैच होने आ 8 टीमां दे ब्लॉग कर दें स्टार्ट जिहड़े चैनल दे नवें आ चैनल नूं कर लो सबसक्राइब आ चलिए फिर आपां लो भी कहते ताकड़ प्रमोटर की पाटा अंडे दे पिंड पहुंच गया ताकड़ प्रमोटर नूं रिक्वेस्ट आ भी रोड बड़ा करवा दिता जाए मैनू लगता है असली का ही फूड चाड़ता असली वो घरों भी चैक ये सीमेंट का बनया वे कि असली आ गुरु घर टंडेआला वाहेगुरु जी धन बाबा भाग सिंह जी हो ठीक ठाक जी चढ़ती कलाई पाकिस्तान दी ओने ठीक है ਲੈ ਬਈ ਕਹਿੰਦੇ ਆਉਣ ਸਾਰੇ ਕੋਚ ਕੋਚ ਗਰਮ ਹੋ ਗਿਆ ਆਉਣ ਸਾਰੇ ਕੋਚ ਆਉਣ ਸਾਰ ਪਲੇਅਰਾਂ ਦੇ ਗਲ ਪੈ ਗਿਆ ਕਹਿੰਦਾ ਕੋਚ ਮਾਂ ਆਉਣ ਸਾਰੇ ਗਲ ਪੈ ਗਿਆ सही गल आ फिर सुल्तान चक मूह ते कहाता एदा खांदे पींदे घर दे दा खांदे पींदे दा एदा कोच कोई होर प्लेयर पहला आया लवे जग्गा गया ओनू मिल ले तुसी कोच उंगली गलत करदा कोच उंगली आ करदा जग्गा होर फिट ने गड्डियां निकलू करदा अज निकलू करद वाह ठीक है कोच आउंदा ही है ना सांभ लैंदा काम केरा केरा कड़ा कर जांदा सारयां नूं जदे लो भी कमेंट करके सारे जने दस्यो भी कोच दा आपां ब्लॉग बनाईए जां किद्दां करिए कोच उस्ताद ओहो की उस्ताद कतर कतर खुशी उस्ताद ने मंगाया निकल दे खोल दे दब लो सुल्तान कह दे कोच लेके नहीं आया सानू दत्ता ही मेरा भरा बने बच्चे दिखाओ कोच सब वधिया ओ हुण उस्ताद इनू क्यों लाई जाना जाफियां ने इनू जाफियां पाई जानियां ने बगला जत चाड़ी जाने आ
ਸਮੈਲ ਤਾਂ ਵਧੀਆ ਲੱਗਦੀ ਉਹ ਸਾ ਫਿਰ ਬਣਾ ਦੀ ਚੱਲ ਨਹੀਂ ਨਹੀਂ ਬੰਦਾ ਆਪਣਾ ਹੀ ਕੋਈ ਲੜ ਦੇ ਰਿਹਾ ਹੈ ਕੋਚ ਬਣਾ ਦੀ ਚੱਲ ਤੁਹਾਡਾ ਨਹੀਂ ਨਹੀਂ ਬਣਾ ਬਣਾਉਣਾ ਕੀ ਗੱਲ ਫਿਰ ਨੰਬਰ ਕਾਪੇ ਕਰਨਾ ਬਣਦਾ ਵੈਸੇ ਕੋਚ ਉਹ ਬਾਬੇ ਕਾਪਾ ਵਿੱਚ ਆਪਣਾ ਭਰਾ ਬਾਦਲ ਵੀ ਕੱਪ ਦੇ ਵਿੱਚ ਸ਼ਾਮਲ ਆ ਤੇ ਸਾਰੇ ਜ਼ਰੂਰ ਪਹੁੰਚੇ ਠੀਕ ਹੈ ਪਿੰਡ ਚਾਂਦਪੁਰਾ ਕਬੱਡੀ ਕੱਪ ਤਰੀਕ ਕਿੰਨੀ ਆ 13 निकलू गर्द तेरा अत्र सुल्तान ने चक लिया तेरा अत्र सुल्तान ने चक लिया ਕੋਚ ਨੇ ਬੜਾ ਉਹ ਕਰਿਆ ਕਹਿੰਦਾ ਨਹੀਂ ਐ ਆਈ ਇਹ ਸੂਲ ਜਿਹੜੇ ਨੇ ਨਾ ਕੋਚ ਦੇ ਲੱਟੀ ਬੈਠੇ ਤਾਂ ਪੱਟੀ ਬੈਠੇ ਜਿਹੜੀ ਚੀਜ਼ ਮਿਲਦੀ ਆ ਉਹਨੂੰ ਮਿਲਦੀ ਆ ਉਹ ਸ਼ੀਲ ਦੀ ਪਰਚੀੜ ਲੈ ਆ ਪਰਚੀ ਬਣੀ ਪਰ ਹੁਣ ਦੱਸ ਕੋਚ ਕੀ ਕਹਿੰਦਾ ਸੀ ਉਹ ਕੌਣ ਬਈ ਜਿਹੜਾ ਆਪਾਂ ਲੈ ਕੇ ਆਂਦਾ ਉਹ ਉਹ ਕੀ ਆ ਉਹ ਅਤਰ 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 ਹੁੰਦਾ ਕੀ ਹੁੰਦਾ ਕੋਚ ਅਤਰ ਸੁਲਤਾਨ ਕੀ ਹੁੰਦਾ चीज गीत नहीं वधिया हुआ ना उस्ताद हां नहीं मैं भरा तो फोन किया मैं तो एंड एंड चीज है कोच किन्ने दा सी न्यूजीलैंड थी मेरे को किन्ने होगा सर थोड़ा लाया अपने इंज करके ते कोच ने भी कोच ने दा ढड कर लिया मेरे पूरे लाया ते बड़ा बुरा भाई तो सारे लग जी एदा इते इते लाउन मांदा कोच टीम कोच दी पहला है कि मोटरसाइकिल कोच दा बनदा हां मैं मोटरसाइकिल मैं मोटरसाइकिल दे पैसे दे दियो सीधे मोटरसाइकिल बेच दा सही गल है जिहदी पर्ची निकले ओह लैके जाऊगा जिहदी इक वार पर्ची निकल गई ओह बाहर ओके किन्ने बंदे रह गए हुण बहुत पए ने बंदे चल रही है कोच तेरे खूद मार मेरी सारी मारी लो भी उस्ताद भी आ गया चलो भी चलो आज जल्दी करो भाई ओए पहला आप एक फोकी ट्राई मार के देखिए किधी निकल दिया जे सही अपने बंदे निकले आप कह देंगे भी निकले ही करता काम अच्छा तू सुन कर लिया ओ ले गया
ਬਹੁਤ ਲੰਘ ਗਿਆ ਜਿਹੜੀ ਆਇਓ ਯਾਰ ਜਲਦੀ ਉਸਤਾਦ ਤੇਰੇ ਤੋਂ ਪਰਚੀ ਚੁਕਾਉਣੀ ਆ ਮੁੱਖ ਮਹਿਮਾਨ ਲੈ ਵੀ ਪਰਚੀਆਂ ਪੈ ਗਈਆਂ ਜਿਹੜੀ ਚੱਕ ਲਈ ਇੱਕ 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 हां सारिया में बाद चावे हम भी कि ना सारिया ने सुखा ही ना लिखा होगी लिखा खुशी उस्ताद भी लिखा पेगा नहीं नहीं है न ਬੰਦਿਆਂ ਦੇ ਨਾਂ ਤਾਂ ਸਾਰਿਆਂ ਦੇ ਨੇ ਏਦਾਂ ਨੀ ਕੋਚ ਇਹਦਾ ਨੀ ਕਰਦਾ ਆ ਲਿਖਿਆ ਯਾਦ ਲੈ ਗਿਆ ਕੱਪ ਉਸਤਾਦ ਲੈ ਵੀ ਗੱਭਰੂ ਆ ਕਰਦੇ ਹੱਥ ਖੜਾ ਆ ਗੱਭਰੂ ਨੂੰ ਕੱਪ ਬਣ ਗਿਆ ਕਹਿੰਦੇ ਕੱਪ ਮੇਰਾ ਕੱਪ ਵਟਾ ਦੇਣਾ ਨਹੀਂ ਉਦੋਂ ਬੈਸਟ ਵਾਲਾ ਵਧਾਈਆਂ ਸੱਚੋਂ ਉਦੋਂ ਕੱਪ ਤੇਰੇ ਕੋਲ ਹੈਗਾ ਤਾਂ ਨੀ ਤੈਨੂੰ ਮਿਲਿਆ ਲੱਖ ਰੁਪਇਆ ਵੀ ਲੈ ਗਿਆ ਲੱਖ ਰੁਪਇਆ ਵੀ ਲੈ ਗਿਆ ਉਸਤਾਦ ਆਇਆ ਕੀ ਕਹਿੰਦਾ ਉਸਤਾਦ ਹਾਂਜੀ ਸਰ ਹਾਂ ਆਹ ਦੇਖ ਤੈਨੂੰ ਚੀਜ਼ ਦਿਖਾਵਾਂ ਟੁੱਟੀ ਹੋਈ ਦੇਖ ਉਹ ਬੱਲੇ ਉਸਤਾਦ ਆ ਹੁਣੀ ਟੁੱਟੀ ਨਾਲੇ 27 ਤਰੀਕ ਨੂੰ ਇਹ ਕੋਚ ਨੂੰ ਜੇ ਕਹਿ ਦੇ ਵੀ ਪਲਾਸਟਰ ਕਰਾਉਣਾ ਕੋਚ ਕਹਿ ਦੂਗਾ 13 ਤਰੀਕ ਤੋਂ ਬਾਅਦ 14 ਤੋਂ ਕਰਾ ਲਿਓ ਹੁਣ ਤਾਂ ਚਾਹੇ ਵੱਡੇ ਵੇ ਹੋ ਪਹੁੰਚਣਾ ਹੈ ਹੁਣ ਤਾਂ ਪਹੁੰਚਣਾ ਪਹਿਲੀਆਂ ਚ ਪਹੁੰਚਣਾ ਇਹ ਗਿਫਟ ਹੈ ਉਸਤਾਦ ਹੌਸਲਾ ਹੁੰਦਾ ਕੋਚ ਨੂੰ ਵੱਡਾ ਹਾਂ ਇਹ ਗਿਫਟ ਨੇ ਕਬੱਡੀ ਦੇ ਉਸਤਾਦ ਇੱਧਰ ਕਿੱਧਰ ਵੱਢ ਪਾਉਣ ਲੱਗਿਆ ਨਿਰਾ ਦੁੱਧ ਜੱਕ ਲਿਆ ਕਹਿੰਦੇ ਲਵਪ੍ਰੀਤ ਪੰਨੂ ਜੀ ਅਮਰੀਕਾ ਤੋਂ ਪਿੰਡਾ ਰੂਪਰ ਹੈ ਯੂਕੇ ਸੱਦਾ ਕੱਲ ਯੂਕੇ ਦੇ ਨਾਲ ਬਹੁਤ ਵੱਡਾ ਸਹਿਯੋਗ ਹੈ ਉਹਦੇ ਕਰੰਟ ਤੋਂ ਪੰਜਾਬੀ ਸਪੋਰਟਸ ਕਲੱਬ ਤੋਂ ਵਾਰਮ ਅਪ ਕਰਕੇ ਨਹੀਂ ਵਧੀਆ ਵਧੀਆ ਉਸਤਾਦ ਕਰੰਟ ਤੋਂ ਸਾਡੇ ਮੰਮਾ ਜੀ ਮਾਲੂਪੁਰ ਯੂਕੇ ਗਰਮਦੀਪ ਸੰਘਾ ਜੀ ਬਲਵਿੰਦੀ ਖਹਿਰਾ ਜੀ ਕੈਨੇਡਾ ਦੇ ਨਾਲ ਕੀਪਾ ਡਾਂਡਾ ਯੂਕੇ ਹੈ ਉਹ ਲੱਕੜੀ ਸੀ ਤੇ ਖੜੀ ਰਹੂ ਜੱਟ ਦੀ ਉਹ ਲੱਕੜੀ ਸੀ ਤੇ ਖੜੀ ਰਹੂ ਜੱਟ ਦੀ ਉਹ ਕਰਤਰੀਆ ਇਸ ਵੀ ਮਾਰੀ ਨੇ ਨਿਸ਼ਾਨ ਲਾ ਕੇ ਜੋਰ ਪੱਟਾ ਨਾਲ ਸਾਹਿਬ ਤੇ ਸਾਡੇ ਹਰਮੀਤ ਸਿੰਘ ਕਾਲਜ ਦੀ ਇਲਾਕੇ ਦੇ ਬਾਣ ਆ ਜੀ ਤੇ ਨਾਲ ਅਮਨਦੀਪ ਸਿੰਘ ਬੈਂਸ ਜੀ ਤੇ ਨਾਲ ਸਾਡੀਆਂ ਮਾਂ ਇਹਨਾਂ ਚੋਂ ਤੈਨੂੰ ਸਾਰਿਆਂ ਨੂੰ ਇੱਕ ਚੀਜ਼ ਕਿਹੜੀ ਸੇਮ ਲੱਗਦੀ ਆ ਸਾਰਿਆਂ ਨੂੰ ਬਹੁਤ ਤੇਜ਼ ਬੁਖਾਰ ਹੋ ਜਾਂਦਾ ਸਾਰਿਆਂ ਨੂੰ ਬਹੁਤ ਤੇਜ਼ ਬੁਖਾਰ ਆ ਇੰਗਲਿਸ਼ 'ਚ ਕਿਥੇ ਲਿਖਿਆ ਇਹਦੇ 'ਚ ਅੰਗਰੇਜ਼ੀ ਆ ਗਈ ਸੀ ਅੰਗਰੇਜ਼ੀ ਇਹਨੇ ਤਾਂ ਹੁਣ ਜਾਣ ਗਿਆ ਕਹਿੰਦਾ ਜਿਹੜੀ ਆਪਣੀ ਟੀਮ ਚ ਡਿਸਿਪਲਿਨ ਵਾਸਤੇ ਬੰਦੇ ਡਾਊਨ ਕਰ ਰਹੇ ਦੋ ਚਾਰ ਬੰਦੇ ਆ ਨਾਮ ਲਿਖਿਆ ਤੁਸੀਂ ਨਾਮ ਨੂੰ ਸਮੇਂ ਨਾਮ ਲੂਗਾ ਹਾਂ ਠੀਕ ਹੈ ਸਰ ਹਾਂ ਇਹਦੇ ਕੰਮ ਬਾਅਦ ਇੱਕ ਨੰਬਰ ਤੇ ਮੰਨਾ ਹੋਇਆ ਟੂਟ ਸਮੇਂ ਥੋੜਾ ਜਿਹਾ ਡਾਊਨ ਟੂ ਕੀਤਾ ਯੈਸ ਇਹ ਸਰ ਨੰਬਰ 2 ਤੇ ਪਤਾ ਤਾਂ ਐਮਕੇ ਦੇ ਕੇ ਘੋੜਾ ਤੇ ਗਗਨ ਇਹ ਤਾਂ ਕੰਮ ਬੜਾ ਬੜੇ ਘੋੜਾ ਤੇ ਗਗਨ ਇਹ ਰੋਜ਼ ਲੇਟ ਹੋ ਰਹੇ ਆ ਯੈਸ ਸਰ ਹੈ ਵੀ ਦੇ ਜਿਹੜੇ ਲੇਟ ਦਾ ਹੈ ਵੀ ਦੇ ਇੱਕ ਮਿੰਟ ਹੈ ਵੀ ਦੇ इन्हें गलतियां करी ने इहदे हाथ उपर कराओ को साहब कंध को जाके
ਕਿਸੇ ਨੂੰ ਕੋਈ ਸ਼ਿਕਾਇਤ ਆ ਲੰਗਰ ਦਾਲੇ ਹੁੰਦਾ ਕੋਚ ਨਹੀਂ ਨਹੀਂ ਹੁੰਦਾ ਕੋਚ ਨਹੀਂ ਹੁੰਦਾ ਕੋਚ ਕੋਲ ਸਾਹਿਬ ਇਹ ਰੌਲਾ ਕਿੰਨਾ ਪਾਉਂਦੇ ਆ ਉਹਦੇ ਮਗਰ ਨੇ ਗੱਲਾਂ ਕਰਦੇ ਆ ਕੋਲ ਸਾਹਿਬ ਲੱਖ ਬੰਦਾ ਦੇਖਦਾ ਕੋਚ ਹਾਂ ਵੀ ਕੋਚ ਸਹੀ ਆ ਕਿ ਟੀਮ ਸਹੀ ਆ ਦੱਸੋ ਵੀ ਟੀਮ ਸਹੀ ਆ ਕੋਚ ਸਹੀ ਨੀ ਕੋਚ ਨੂੰ ਇਹ ਕਹਿੰਦਾ ਟੀਮ ਸਹੀ ਆ ਕੋਚ ਕਹਿੰਦਾ ਮੈਂ ਸਹੀ ਆ ਹੁਣ ਦੇਖੋ ਵੀ ਕੌਣ ਜਿੱਤਦਾ ਵੋਟਾਂ ਪਾਓ ਕੋਚ ਦੀਆਂ ਸਟੂਡੈਂਟ ਕਿੱਧਰ ਚੱਲੇ ਕੋਚ ਕੋਚ ਗਲਤ ਆ ਕੋਚ ਉਹ ਕਹਿੰਦਾ ਕੋਚ ਗਲਤ ਆ ਕੋਚ ਦਾ ਬੂਟ ਨੀ ਪਾ ਗਿਆ ਕਹਿੰਦੇ ਪਲੇਅਰ ਸਹੀ ਆ ਪਲੇਅਰ ਜਿੱਤ ਗਏ ਤਾੜੀਆਂ ਇੱਕ ਹੋਰ ਮੰਗ ਕੋਚ ਚੇਂਜ ਕਰਨਾ ਚਲੋ ਬਈ ਬਾਈ ਬਾਕੀ ਪੁੱਛਣਾ ਖੋਲੋ ਅੰਕਲ ਹਾਂਜੀ ਅੰਕਲ ਜੀ ਤੁਸੀਂ ਦੱਸੋ ਵੀ ਕੀ ਕੀ ਗਲਤੀਆਂ ਕਿਹਨਾਂ ਦੀਆਂ ਨੇ ਟਾਈਮ ਤੇ ਨਹੀਂ ਆਉਂਦੇ ਹੈਗੇ ਅੱਧੇ ਵੀ ਲੇਟ ਹੋ ਜਾਂਦੇ ਆਉਣ ਤੋਂ ਇਹ ਕੋਚ ਨੂੰ ਗਲਤ ਕਹਿ ਦਿੰਦੇ ਆ ਧਰਨਾ ਲਾਓ ਬਾਹਰ ਕੋਚ ਏਦਾਂ ਨੀ ਲੋਟ ਆਉਂਦੇ ਇਹ ਨਾ ਡੰਡਾ ਫੇਰ ਲਿਆਵਾਂ ਡੰਡਾ ਬਾਹਰੋਂ ਐ ਰਹਿਣ ਦੀਏ ਕੋਚ ਕਰ ਟੀਮ ਗਰਮ ਜਾ ਕੇ ਟੀਮ ਸੈੱਟ ਆ ਬੁਰੀ ਯਾਰ ਮੈਚ ਡਾਂਗ ਖੜਕਣੀ ਆ ਅੱਕ ਡੰਡਾ ਬੁਰੀ ਤੂੰ ਕੋਚ ਅੱਜ ਠੰਡਾ ਚੱਲ ਰਿਹਾ ਮੈਂ ਨਸ਼ਾ ਕਰਨਾ ਚੱਲ ਚੱਲ ਇਹਨੂੰ ਲੈ ਕੇ ਚੱਲ ਗੱਡੀ 'ਚ ਚੱਲ ਚੱਲ ਚੱਕ ਲਾ ਚੱਕ ਲਾ ਮੋੜ ਲੈ ਕਰ ਦੀ ਬੰਦਾ ਕਰ ਦੀ ਬੰਦਾ ਕਬੱਡੀ ਖੇਡੇਗਾ ਕਬੱਡੀ ਖੇਡੇਗਾ
ਇੱਧਰ ਰਹਿ ਪਹਿਲਾਂ, ਇੱਧਰ ਰਹਿ ਪਹਿਲਾਂ, ਕਬੱਡੀ ਖੇਡੇਗਾ ਕੀ ਦੇਖ ਲਈ ਤੂੰ ਕਬੱਡੀ ਕਿਵੇਂ ਖੇਡ ਦਿੰਦੇ ਆ ਕਿਵੇਂ ਖੇਡਦੇ ਕਬੱਡੀ ਉੱਧਰ ਦੇਖ ਕੇ ਦੱਸ ਉੱਧਰ ਕਿਵੇਂ ਖੇਡ ਦਿੰਦੇ ਕਬੱਡੀ ਹੈ ਕਹਿੰਦੇ ਅੱਜ ਕੌਣ ਪਹੁੰਚ ਗਏ ਕਹਿੰਦੇ ਸੈਟਲ ਵਾਲੇ ਆ ਗਏ ਕਿਵੇਂ ਆ ਫਿਰ ਝੋਟਿਆ ਕੈਮ ਝੋਟਾ ਦਾ ਫੈਟਾ ਤੂੰ ਦੱਸ ਲੱਗਦਾ ਨੀ ਗਾ ਥੋੜਾ ਜਿਹਾ ਕੰਮ ਡਾਊਨ ਆ ਗਿਆ ਕਈ ਦਿਨ ਹੋ ਗਏ ਫਿਰਦਿਆਂ ਨੂੰ ਆਪਣੀ ਮੂੰਹ ਤੇ ਧੁੱਪ ਮਾਰ ਕੇ ਲਿਸ਼ਕੋਰ ਨਾਲ ਆਪਣਾ ਮੂੰਹ ਚਿੱਟਾ ਕਰੀਏ ਨਾ ਤਾਂ ਅਸੀਂ ਦੇਖਦੇ ਨੀ ਵਿੱਚ ਸਾਨੂੰ ਕਿੱਸਾ ਕਰ ਰਿਹਾ ਹੱਸਦਾ ਮੈਂ ਤਾਂ ਮੁੰਡੇ ਸੋਹਣੇ ਸੁਨੱਖੇ ਕਰ ਰਿਹਾ ਤੈਨੂੰ ਮੁੰਡੇ ਦੇ ਹੋਣ ਨੂੰ ਸੋਹਣੇ ਸੁਨੱਖੇ ਮੁੰਡੇ ਆ ਮੈਂ ਤਾਂ ਦੇਖ ਰਿਹਾ ਸਾਨੂੰ ਕਿੱਸਾ ਕਰ ਰਿਹਾ ਆ ਐਡਾ ਹੁੰਦੜ ਹੈ ਗੱਭਰੂ ਕਿੱਥੋਂ ਲਿਆਂਦਾ ਸੋਨੇ ਕਿੱਥੋਂ ਲੱਭ ਕੇ ਲਿਆਂਦਾ ਇਹ ਬਾਈ ਬਸ ਲੱਭ ਗਿਆ ਸਾਨੂੰ ਰਾਹ ਚ ਮਿਲ ਗਿਆ ਰਾਹ ਚ ਠੀਕ ਆ ਚੱਲ ਤੈਨੂੰ ਆਜਾ ਟੂਰਨਾਮੈਂਟ ਦਿਖਾ ਲਿਆਈਏ ਹਾਂ ਕਬੱਡੀ ਦੇਖ ਮਾੜਾ ਮੋਟਾ ਜਸਾ ਕਮੜਾ ਮੋਟਾ ਹੋ ਕਿਹੜਾ ਦੇਖਦਾ ਹੁਣ ਦੇਖਦਾ ਨਾ ਅਮਲ ਨਹੀਂ ਕਰਦਾ ਅਮਲ ਨਹੀਂ ਕਰਦਾ ਇਹ ਨਹੀਂ ਛੱਡਦਾ ਕਿਸੇ ਨੂੰ ਲੜਦਾ ਹੀ ਰਹਿੰਦਾ ਕੋਲ ਸਾਡਾ ਸਾਰਾ ਦਿਨ ਕੋਚ ਲੜਦਾ ਕੋਚ ਲੜਦਾ ਲੜਦਾ ਨੀ ਸਾਊਆ ਬਿੱਲੀ ਨੂੰ ਪੁੱਛ ਲੈਣਾ ਕੋਚ ਸਾਊਆ ਕੋਚ ਸਾਊ ਬੰਦਾ ਅੱਜ ਤਾਂ ਵੋਟਾਂ ਹੀ ਗਲਤ ਪੈ ਗਈਆਂ ਕੁਛ ਉਸਤਾਦ ਵੀ ਕਹਿੰਦਾ ਅੱਜ ਤਾਂ ਵੋਟਾਂ ਲੈ ਗਿਆ ਸਰਬਸੰਮਤੀ ਨਾਲ ਨਹੀਂ ਬਣਦਾ ਨਹੀਂ ਬਣਦਾ 100% ਗਰੰਟੀ ਆ ਨਹੀਂ ਬਣਦਾ ਕਹਿੰਦੇ ਸਰਬਸੰਮਤੀ ਨਾਲ ਸਰਪੰਚ ਬਣੂ ਮੈਂ ਨਹੀਂ ਬਣਦਾ ਨਹੀਂ ਬਣਦਾ ਉਸਤਾਦ ਉਸਤਾਦ ਜਿੱਦਣ ਸਰਪੰਚ ਬਣ ਗਿਆ ਦਾਰੂ ਫ੍ਰੀ ਮੇਰੇ ਵੱਲੋਂ ਬੈਸਟ ਕੋਚ ਸੱਚੀ ਹੋਏ ਹੋਏ ਬਸ ਠੀਕ ਆ ਉਸਤਾਦ ਕੋਚ ਅੱਜ ਇਹਨਾਂ ਨਾਲ ਨੀ ਲੜਿਆ ਇਹ ਬੰਦੇ ਵਧੀਆ ਕੈਨੇਡਾ ਮਿਲਦੇ ਆ ਕਿ ਸਪੈਸ਼ਲ ਅਮਰੀਕਾ ਤੋਂ ਮੈਂ ਕਿਹੜਾ ਪਤਾ ਲੱਗਦਾ ਕੋਚ ਦਾ ਪਾਰਾ ਹਾਈ ਹੁੰਦਾ ਜਦੋਂ ਮੈਚ ਕੀ ਪਤਾ ਇਹਨਾਂ ਨਾਲ ਵੀ ਝੁੱਟੀ ਲਾ ਲੈਂਦਾ ਹੋਵੇ ਅਜਿਹਾ ਇਕੱਲੇ ਪਲੇਅਰਾਂ ਪਲੇਅਰਾਂ ਨਾਲ ਮੈਚ ਵਧੀਆ ਲੱਗੂ ਕੋਚ ਗਰਦ ਨਿਕਲੂ ਵਧੀਆ ਟੀਮਾਂ ਕਰਦੇ ਕਿਹੜੇ ਫਿਰ ਬੰਦੇ ਕਿਹੜੇ ਹੀ ਆ ਅੱਛਾ ਚਾਰ ਦਿਨ ਜ਼ੋਰ ਮਾਰ ਕੇ ਕੱਢੂ ਅੱਗ ਪੂਰੀ ਕੱਢੂ ਅੱਗ ਭਰੀ ਪਈ ਹੈ ਸਾਡੇ ਮੈਨੂੰ ਦਿਖਾਉਣ ਦੇ ਅੱਗ ਕੌਣ ਬੂਰੀ ਉਹ ਬੰਦਾ ਕਿਵੇਂ ਬੰਦਾ ਖੁੱਡ ਨੀ ਹੈਗਾ ਅੱਛਾ ਕਾਂਟਾ ਉਹਦੇ ਨਾਲ ਉਹਨੇ ਅੱਜ ਕਲਾਸ ਚ ਤੇਰਾ ਤੇਰਾ ਸਾਥ ਨੀ ਦਿੱਤਾ ਕੀ ਹਿੱਸਾ 5000 ਰੁਪਿਆ ਗੱਲ ਡਨ ਇੱਕ ਬਲੌਗ ਦਾ 5000 ਪਰ ਵੀਡੀਓ ਪਰ ਵੀਡੀਓ 5000 15000 ਬਣ ਗਿਆ ਹੋਰ ਕੋਈ ਡਿਮਾਂਡ ਕੋ ਸਭ ਹੋਰ ਕੋਈ ਡਿਮਾਂਡ ਨਹੀਂ ਚਲੋ ਮਿੱਤਰ ਚਲੋ ਬਈ ਚਲੋ ਉਸਤਾਦ ਚਲੋ ਉਸਤਾਦ ਜੀ ਫਿੱਟ ਨੇ ਗੱਡੀਆਂ ਨਿਕਲੂ ਕਰਦ ਆਓ ਲਓ ਵੀ ਕਹਿੰਦੇ ਬਹੁਤ ਵੱਡੇ ਮਾਣ ਧੜਿਆਲੇ ਵਾਲਾ ਸਾਰੇ ਦਸਤਾਰਾ ਵਿਸ਼ੇਸ਼ ਤੌਰ ਤੇ ਪਹੁੰਚਦੇ
ਆ ਵੀ ਮੁੰਡੇ ਕਹਿੰਦੇ ਸਪੈਸ਼ਲ ਥੈਂਕਸ ਹੈ ਇਹਨਾਂ ਦਾ ਪਹੁੰਚੇ ਆ ਟੂਰਨਾਮੈਂਟ ਤੇ ਵੀਰ ਜੀ ਆਪਾਂ ਕਿੱਥੋਂ ਆਏ ਆ ਮੈਂ ਬਾਈ ਆਇਆ ਮੇਨ ਪ੍ਰਧਾਨ ਸਾਹਿਬ ਨਾਲ ਆਇਆ ਆ ਆਪਣੇ ਮੇਨ ਪ੍ਰਧਾਨ ਨੇ ਆ ਮੀਤ ਪ੍ਰਧਾਨ ਨੇ ਤੇ ਆ ਆਪਣੇ ਛੋਟੇ ਪ੍ਰਧਾਨ ਸਾਹਿਬ ਨੇ ਨਹੀਂ ਮੈਂ ਨੀ ਖੁਸ਼ ਅੱਛਾ ਵੀਡੀਓ ਬਣਾਉਣ ਦੇ ਕੋਚ ਗਰਮ ਆ ਕਹਿੰਦੇ ਪੂਰਾ ਸ਼ਾਹਕੋਟ ਵਾਲੇ ਝੋਟੇ ਸਾਡੇ 18 ਤੇ 22 ਨੰਬਰਾਂ ਦੇ ਦਰਮਿਆਨ ਜਿਹੜਾ ਹਸਮ ਆ ਸਾਡੇ 18 ਜਿਹੜੇ ਆ ਉਹ ਗੁਰਦਾਸਪੁਰ ਲਾਈਨਸ ਦੇ ਟੀਮ ਦੇ ਆ ਤੇ 22 ਨੰਬਰ ਜਿਹੜੇ ਆ ਉਹ ਦੁੱਗਾ ਵਾਲਾ ਵਾਹਿਗੁਰੂ ਖੇਡ ਦਾ ਦਲੇਰੀ ਨਾਲ ਦੁੱਗਾ ਵਾਲਾ ਜੱਟ ਬਣੀਏ ਉਹ ਜਿਹੜੇ ਜਿਹੜੇ ਖੁਸ਼ੀ ਨੂੰ ਪਿਆਰ ਕਰਦੇ ਤਾਲੀ ਖੁੱਲ ਕੇ ਮਾਰ ਦੀ ਜ਼ੋਰ ਦੇ ਨਾਲ ਇਹ ਕਿਹੜੇ ਖੁਸ਼ੀ ਆ ਦੁੱਗਾ ਵਾਲਾ ਉਹ ਦੁਨੀਆਂ ਨੂੰ ਖੁਸ਼ ਕਰ ਦਿੰਦਾ ਝੂਮਣ ਤੇ ਮਜਬੂਰ ਕਰ ਦਿੰਦਾ ਜੇ ਇਧਰਲੇ ਪਾਸੇ ਧਰਮਪੁਰੇ ਵਾਲਾ ਕੋਚ ਆ ਗਿਆ ਪੈਸੇ ਲੈ ਕੇ ਕੋਚ ਦੇ ਦੇ ਪੈਸੇ ਉਹ ਕੋਚ ਪੈਸੇ ਦੇ ਦੇ ਕੋਈ ਪੈਸੇ ਥੈਂਕ ਯੂ ਕੋਚ ਲੜ ਪਿਆ ਕੋਚ ਲੜ ਪਿਆ ਖਿੱਚ ਗਿਆ ਕੋਚ ਬਹੁਤ ਆਗੜਾ ਖੇਡਿਆ ਜਗਿਆ ਕੋਚ ਸਾਹਿਬ ਨਾ ਪਹਿਲਾਂ ਤਾਂ ਬੜੇ ਗੁੱਸੇ ਚ ਸੀ ਜਾਂ ਮੈਚ ਬਰਾਬਰ ਚੱਲਦਾ ਸੀ ਜਦ ਲਾਏ ਦੁੱਗਾ ਵਾਲੇ ਨੇ 3 ਜਫੇ ਵਾ ਫਿਰ ਤਾਂ ਤਾੜੀਆਂ ਮਾਰਦਾ ਆਵੇ ਤਾੜੀਆਂ ਹਾਂ ਰਿਲੈਕਸ ਨਾ ਉਹ ਕੋਚ ਫਾਈਨਲ ਆ ਮੈਚ ਟੀਮ ਪੂਰੀ ਆ ਨਕ ਉਧਰ ਦੀ ਟੀਮ ਪੂਰੀ ਆ ਉਹਨਾਂ ਦੀ ਟੈਨਸ਼ਨ ਨਾ ਲਵਾਂ ਬਾ ਠੀਕ ਆ ਸੋਨੀ ਖਹਿਰਾ ਕੈਨੇਡਾ ਤੇ ਕੀਪਰ ਟਾਂਡਾ ਯੂਐਸਏ ਬਲਜੀਤ ਸੰਧੂ ਜੀ ਜਸੀਰ ਢਿਡਵਾੜ ਕੁਲਦੀਪ ਢਿਡਵਾੜ ਸੁਖਰੀਤ ਸੰਧੂ ਨਿਰਭਾਟ ਸੰਧੂ ਜੋਗਾ ਸੰਧੂ ਚਰਨਜੀਤ ਦਾਖਾ ਪ੍ਰਭਤ ਸੁਨਣ ਜਗਾ ਫਿਆਰੀ ਰਾਜਾ ਮਾਜੀ ਸੁਖਵਿਆਰ ਪੱਤੋ ਰਾਜੂ ਪੱਤੋ ਬਾਜੀ ਮਾਰੂਗੇ ਲੜਾਕੂ ਜਹਾਜ਼ ਵੀ ਤਿਆਰ ਆ ਕਹਿੰਦੇ ਆਹ ਦੇਖੋ ਕਹਿੰਦੇ ਇਹ ਵੀ ਪਟਿਆਲੀ ਹੈ ਆਹ ਦੇਖੋ ਸਾਹਮਣੇ ਆਹ ਭਲਵਾਨ ਪ੍ਰੀਤਮ ਸਿੰਘ ਦਾ ਫਰਜ਼ਾਨਾ ਇਸ ਵੇਲੇ ਹੈ ਮੇਰਾ ਸੱਜੇ ਪੰਜਾਬ ਆਤ ਹੈ ਸੁਖਪਾਲ ਸਿੰਘ ਮਾਣ ਵਾਲੀ ਗੱਲ ਹੈ ਸੁਖਪਾਲ ਸਿੰਘ ਵੀ ਉਹ ਖੁਸ਼ ਹੋਣ ਗਏ ਉਧਰ ਬੋਤਲਾਂ ਵਾਲੇ ਗੁਰਿੰਦਰ ਸਿੰਘ ਵੀ ਯੂਐਸਏ ਵਿੱਚ ਵਾਪਸ ਅਫਸਰ ਨੂੰ ਕਹਿੰਦੇ ਹੈ ਵੀ ਉੱਥੇ ਮਜਿੰਦਰ ਯੂਕੇ ਗੁਰਪ੍ਰੀਤ ਯੂਕੇ ਸੋਨੀ ਰੰਧਾਵਾ ਤੇ ਦੀਪੇ ਰੰਧਾਵੇ ਹੋਣਾ ਵਾਲੀ ਹੈ ਜਿਹੜੀ 5000 ਦੀ ਤੀਜੀ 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 ਤੇ ਨਾਲ 1000 ਕੀਪਰ ਟਾਂਡੇ ਵਾਲੀ ਜਿਹੜਾ ਪੁੱਜ ਗਿਆ ਇਧਰ ਕੁਲਦੀਪ ਨੇ ਫਿਰ ਕਬੱਡੀ ਪਾ ਦਿੱਤੀ ਹੈ ਇਹ ਸਾਡੇ ਕੁਲਦੀਪ ਵੀਰ ਦਾ ਕਲਾਸ ਪਹਿਲਵਾਨ ਤੇ ਸਾਡਾ ਤਾਂ ਆਪਣਾ ਹੀ ਆ ਇਸ ਕਰਕੇ ਇਹਨਾਂ ਦਾ ਇਹਨਾਂ ਨੇ ਸਾਡੇ ਪਿੰਡ ਦਾ ਨਾਮ ਵੀ ਬੜਾ ਦੂਰ ਤੱਕ ਮਸ਼ਹੂਰ ਕੀਤਾ ਸਰਦਾਰ ਗੁਰਪ੍ਰੀਤ ਸਿੰਘ ਜੀ ਹੀਰਾ ਹਾ ਇਹਨਾਂ ਦਾ ਵੀ ਸਰਕਾਰੀ ਪਰ ਉਧਰ ਸੁਲਤਾਨ ਵੀ ਚੌਹਾਨ ਦੇ ਅੱਖ ਹੈ ਅੱਜ ਚੌਹਾਨ ਦੇ ਅੱਖ ਹੈ ਦੇਖਦਾ ਵੀ ਸਾਹਮਣੇ ਆ ਜਦੋਂ
ਮਿਹਰ ਦਾ ਜਾਂਦਾ ਹਾਥੀ ਵਾਂਗੂ ਨੌਜਵਾਨ ਜਾਨ ਪੂਰੀ ਹੈ ਨਵੀਂ ਕਮਾਲ ਦੇਖ ਮੈਚ ਪੂਰਾ ਬਹੁਤ ਬਹੁਤ ਧੰਨਵਾਦ ਕਿ ਇਸ ਵੇਲੇ ਮੈਚ ਜਿਹੜਾ ਟਿੰਡੇ ਨੇ ਲਿਆ ਫਿਰ ਉਧਰਲੇ ਪਾਸੇ ਸੂਰਿਆ ਸੂਰਿਆ ਵਾਲੀ ਹੈ ਗੱਲ ਇਹੋ ਵੇਖਦੇ ਵੀ ਪਾੜਕੇ ਦੇ ਹਿੱਸੇ ਜੁੜਦਾ ਹੈ ਕਿਹਦੇ ਹਿੱਸੇ ਜੁੜਦਾ ਹੈ ਇੱਕ ਪਾਸੇ ਇੰਦਰ ਬਜਰਾ ਹੋਣਾ ਦੀ ਟੀਮ ਹੈ ਦੂਜੇ ਪਾਸੇ ਮੰਗੀ ਪਾਬਲੂ ਦੇ ਸੋਹਣੇ ਪਟਿਆਲੇ ਤੋਂ ਫੈਸ਼ਨ ਚੱਲਦਾ ਹੁਸ਼ਿਆਰਪੁਰੀ ਹੈ ਐਜੂਕੇਸ਼ਨ ਦੇ ਵਿੱਚ ਵੱਡੀਆਂ ਜਿਹੜੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ ਵੱਖ ਵੱਖ ਖਿਤਾਬ ਨੇ ਉਸਤਾਦੀ ਉਹ ਦੇਖਿਓ ਇਸ ਸਮੇਂ ਉਹ ਮਾਈ ਜਦੂ ਸ਼ਾਹ ਲਾ ਕੇ ਜੋਰ ਪੱਟਾ ਮਾਰ ਇਸ ਟੂਰਨਾਮੈਂਟ ਤੇਰੇ ਬੈਸਟ ਨਿਕਲਦੇ ਅਸੀਂ ਪੜਾਕੇ ਚਲਾਤੇ ਜਿੰਨੇ ਵੀ ਬਦਵਾਤੇ ਸੱਜਣ ਦਰਸ਼ਕ ਵੀਰਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਪਾਸ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨੇ ਸਾਨੂੰ ਇੰਨਾ ਨਵਾਜਿਆ ਕਿ ਉਹਨਾਂ ਦਾ ਧੰਨਵਾਦ ਕਰਦਾ ਦਾ ਬਹੁਤ ਬਲਾਓ ਚੱਕ ਦੋ ਕੰਮ ਚੱਕ ਦੋ ਚੱਕ ਦੋ ਉਹ ਵੀ ਭੈਣ ਤੋਂ ਲਾਗੇ ਹੋ ਜਾਓ ਉਹ ਆਉਣ ਵਾਲੀ ਗੱਲ ਵਾ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਕੀ ਜਿਹੜੀ ਟੀਮ ਜਿਹੜੀ ਪ੍ਰਿੰਸੀਪਲ ਹੀਮਰਾਜ ਸਪੋਰਟਸ ਐਂਡ ਵੈਲਫੇਅਰ ਕਲੱਬ ਇਸਨੇ ਪਿਛਲੇ 28 ਸਾਲਾਂ ਦੇ ਵਿੱਚ ਇਸ ਇਲਾਕੇ ਦੀ ਖਾਸ ਕਰਕੇ ਇਸ ਨਗਰ ਦੀ ਸੱਜਣ ਬਹੁਤ ਖਾਲੇ ਆ ਸਰਦਾਰ ਬਲਵੰਤ ਸਿੰਘ ਜੀ ਜੇ ਰਿਟਾਇਰਡਾ ਮੈਂ ਪਹਿਲਾਂ ਉਹਨਾਂ ਨੂੰ ਕੋਚ ਵਾਲਾ ਮੈਚ ਤੋਂ ਪਹਿਲਾਂ ਉਹਨਾਂ ਦਾ ਬੈਰੀ ਬਣਿਆ ਸੀ ਹੁਣ ਫਰੈਂਡ ਬਣਿਆ ਪਿਆ ਹੁਣ ਫਰੈਂਡ ਜ਼ੋਰਦਾਰ ਡਲੀ ਬਲੌਗ ਬਣਾਉਂਦੇ ਆ ਇਹਨਾਂ ਨੂੰ ਕੀ ਪਤਾ ਉਸਤਾਦ ਵੀ ਬਲੌਗ ਦਾ ਕੀ ਮੁੱਲ ਹੈ ਡਾਲਰ ਆਉਂਦੇ ਆਪਾਂ ਨੂੰ ਕਹਿੰਦੇ ਪਲੇਅਰਾਂ ਦਾ ਜ਼ੋਰ ਨੀ ਲੱਗਿਆ ਹੈਗਾ ਗਰਾਊਂਡ ਦੇ ਵਿੱਚ ਹੁਣ ਨਹੀਂ ਜਾਣ ਦੇ ਲਵਾ ਦੇ ਦੀਸ਼ੇ ਭਰਾ ਜ਼ੋਰ ਲਵਾ ਦੇ ਇਹਦਾ ਭਾਜੀ ਆ ਗੱਡੀ ਛੱਡ ਦੇ ਓਏ ਹੋਏ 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 ਭਲਵਾਨ ਕੀ ਗੱਲ ਹੋ ਗਈ ਦੇਖੋ ਵੀ ਪਰਚੀ ਪੈ ਰਹੀ ਆ ਉਧਰ ਕੱਪ ਬੜਾ ਸੋਹਣਾ ਅੱਜ ਦੇਖੋ ਵੀ ਕੱਪ ਕਿਹਦੀ ਨਿਕਲਦਾ ਕੱਪ ਘੋੜੇ ਦਾ ਬਣਾਈਆਂ ਬਹੁਤ ਸੋਹਣਾ ਕੱਪ ਆ ਘੋੜੇ ਕੱਪ ਆ ਬਹੁਤ ਸੋਹਣਾ ਆ ਵੀ ਸੈੱਟ ਨੇ ਗੱਡੀਆਂ ਕੋਚ ਸਾਹਿਬ ਅੱਜ ਉਸਤਾਦ ਦੀ ਗੇਮ ਬਹੁਤ ਵਧੀਆ ਸੀ ਉਸਤਾਦ ਜੀ ਬਹੁਤ ਅਗੜਾ ਖੇਡੇ ਕੋਚ ਹੁਣ ਖੁਸ਼ ਆ ਪੂਰਾ ਹੈ ਕੋਚ ਸਾਹਿਬ ਕੌਣ ਨੀ ਲੈ ਕੇ ਤੁਹਾਡੀ ਕੱਪ ਦੀ ਪਰਚੀ ਨੀ ਕੱਢੀ ਨਹੀਂ ਉਹ ਤਾਂ ਮਾੜੀ ਮੋਟੀ ਚੁੰਡੀ ਜਾਂਦੀ ਵੱਢ ਲੈਂਦਾ ਕੋਈ ਪਰਚੀ ਤੇ ਨਹੀਂ ਬਣਦਾ ਸੀ ਉਸਤਾਦ ਯਾਰ ਆਹਦਾ ਧੱਕਾ ਕਰ ਗਏ ਅੱਜ ਵਾਲਾ ਕੱਪ ਤਾਂ ਬਣਦਾ ਸੀ ਹੈ ਨਾ ਧੱਕਾ ਹੀ ਕਰਦੇ ਉਸਤਾਦ ਜੀ ਫੂਡ ਸਵਾਦ ਕੀਪਾ ਉਸਤਾਦ ਕਹਿੰਦਾ ਮੈਨੂੰ ਵੀਡੀਓ ਬਣਾ ਕੇ ਭੇਜ ਰਿਵਿਊ ਦੇ ਫੂਡ ਦਾ ਤੁਹਾਡਾ ਇੱਕ ਨੰਬਰ ਕੰਮ ਹੋਇਆ ਪਿਆ ਬਹੁਤ ਵਧੀਆ ਫੂਡ ਸੱਚੀ ਬਹੁਤ ਵਧੀਆ ਹਲਵਾਈ ਵਧੀਆ ਹਲਵਾਈ ਲੈ ਕੇ ਆਓ ਪਤਾ ਕਰੋ ਕਿਹੜਾ ਆਹ ਦੇ ਲਾ ਚਾਹਲ ਕੀ ਆ ਯਾਰ ਕਿਹੜੇ ਜੰਗਲਾਂ ਚ ਨੂੰ ਪਾਉਣ ਲੱਗਿਆ ਤੂੰ ਗੱਡੀਆਂ ਯਾਰ ਮੁੜਨੀ ਵੀ ਨੀ ਹੈਗੀ ਬੈਕ ਯਾਰ ਜਿੰਨੀਆਂ ਗੱਡੀਆਂ ਜਾ ਰਹੀਆਂ ਨੇ ਮੈਨੂੰ ਲੱਗਦਾ ਕੋਈ ਮੁੜਦੀ ਵੀ ਨੀ ਉਹ ਤੇ ਰਾਵਲ
ਆਫ ਰੋਡਿੰਗ ਵੀਰੇ, ਆਫ ਰੋਡਿੰਗ ਦੇਖ ਲੈ ਚੱਲ ਪਿੱਕੇ ਤੇ ਕਰਦੇ ਆ, ਇੱਥੇ ਦੇਖ ਲਾ ਵੀ ਗੱਡੀਆਂ 'ਚ ਹੋ ਰਹੀ ਆ ਬ੍ਰੋ। ਪਟੜੀ ਗਾਹਾਂ ਮੈਨੂੰ ਲੱਗਦਾ ਭਰਤ ਪਾ ਲਿਆ ਪਟੜੀ ਤੇ, ਉਹ ਜਾ ਕੇ ਪਤਾ ਲੱਗੂਗਾ ਵੀ ਕੀ ਬਣਿਆ ਗਾਹਾਂ। ਓਏ ਹੋਏ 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 ਹੋਏ, ਉਹ ਤੇਰਾ ਭਲਾ ਹੋ ਜੇ, ਚੱਲ ਕੀ ਆ ਯਾਰ ਆ ਬੱਤਕ ਵਾਲਾ ਕੰਮ ਹੋ ਗਿਆ। ਟੀਕਾ ਲਾ ਗਿਆ ਸੀ, ਕੀ ਲੱਗ ਗਿਆ ਸੀ? ਮੈਂ ਕਹੀ ਜਾਂਦਾ ਹੁੰਦਾ ਇਹਨੂੰ ਗੱਡੀ 'ਚ ਬੰਨੋ ਯਾਰ, ਏਦਾਂ ਨੀ ਲੋਟ ਆਉਂਦਾ। ਬਾਪੂ ਦਾ ਜੂਠਾ ਘੱਟ ਕੱਢ ਲੈਣੇ, ਸਹੀ ਗੱਲ ਆ, ਖਾਧਾ ਹੀ ਨਹੀਂ ਵਿਚਾਰੇ ਨੇ। ਜੇ ਬਾਪੂ ਦਾ ਜੂਠਾ ਖਾਧਾ ਹੁੰਦਾ ਹੁਣ ਉਹਨੇ ਚਰਾਹ ਚਰਾਹ ਕਰਦੇ ਫਿਰਦਾ ਸੀ। ਹੋ ਗਿਆ ਬਾਬਾ ਵਿਚਾਰਾ।